जो बोले सो नेहा सात श्री अकाल। मेरे माधो जी सत संगत मिले सो तरिया, मेरे माधो जी सत संगत मिले सो तरिया, गुर प्रसाद परम पद पाया, गुर प्रसाद परम पद पाया, सुके काट हरिया। मेरे माधो जी सत संगत मिले सो तरिया, मेरे माधो जी सत संगत मिले सो तरिया। काहे रे मन चित में उदम, काहे रे मन चित में उदम, जा हर हर जीव परिया, जा हर हर जीव परिया। शैल पत्थर में जंते उपाए, शैल पत्थर में जंते उपाए, ताका रिजक आगे कर तरिया, रिजक आगे कर तरिया, प्रसाद परम पद पाया, गुर प्रसाद परम पद पाया, सुके काठ हरिया। मेरे माधो जी सत संगत मिले सो तरिया, मेरे माधो जी सत संगत मिले सो जनन पिता लोक सुत बनता, जनन पिता लोक सुत बनता, कोई न किसकी तरिया, कोई न किसकी तरिया। सिर सिर रिजक सबाही ठाकुर, सिर सिर रिजक सबाही ठाकुर, काहे मन पकरिया, काहे मन पकरिया, परम
पद पाया गुर प्रसाद परम पद पाया सुखे काठ हरिया मेरे मातो जी सत संगत मिले संगत मिले सुतरिया उड़े उड़े आवे से कोसा उड़े उड़े आवे से तिस पाछे बच्चे रे शरिया तिस पाछे बच्चे रे शरिया किन कमल कला संगत मिले सुतरिया मेरे मातो जी सत संगत मिले सब ने दान दस अक्षत से दान सब ने दान दस अक्षत सुदान ठाकुर कर तल करिया ठाकुर कर तल जन नानक बाल बाल सत बाल जाए जन नानक बाल बाल सत बाल जाए तेरा अंत न पारा वरिया तेरा अंत न पारा वरिया
संगत मिले सुतरिया मेरे माधो जी, सत संगत मिले सुतरिया गुर प्रसाद परम पद पाया गुर प्रसाद परम पद पाया सुखे काट हरिया मेरे माधो जी सत संगत मेरे संगत मिले सुतरिया सत संगत मिले सुतरिया सत संगत घर सदके लाल फड़ा दिते रोवेगा अपने कर्मानू मोती राम मेरा कह रहा कि मां ओ गंगू उन्हें पाक पाप कमाया उन्हें घर सद के तुहानू फड़ा दिता है ते मां जे मैं हुंदा ना गंगू दी जगह ता मैं मां तुहाडे अते लाला दे चरना नू तो के पीना सी कह रहा है कर सद के लाल फड़ा दिते रोवेगा अपने कर्मानू गंगू दी था जे मैं हुंदा चरना नल गंगू दी था जे मैं हुंदा हंजुआ नल तो दा चरनानू रब वांगू तैनू पूजदा मां रब वांगू तैनू पूजदा मां पलका ते बिठाउंदा लाला नू लाओ दुध दा गड़वा हाजिर है लाओ दुध दा गड़वा हाजिर है तुसी शको शिकाओ लालानू तुसी शको शिकाओ लालानू ਇਹ ਬੱਚਾ ਤੇਰੇ ਚਰਨਾਂ ਵਿੱਚ ਮਾਂ ਬਹੁਤਾ ਚਿਰ ਨਹੀਂ ਪੈ ਸਕਦਾ ਕਹਿੰਦੇ ਨੇ ਜਦੋਂ ਦੂਸਰੇ ਦਿਨ ਮੋਤੀ ਰਾਮ ਮਹਿਰਾ ਗਿਆ ਨਾ ਦੁੱਧ ਪਿਆਉਣ ਵਾਸਤੇ ਤੇ ਉਹਨੇ ਪਹਿਰੇਦਾਰ ਨੂੰ ਆਪਣੇ ਘਰਵਾਲੀ ਦੇ ਸਾਰੇ ਗਹਿਣੇ ਦੇ ਦਿੱਤੇ ਤੇ ਪਹਿਰੇਦਾਰ ਨੇ ਆਖਿਆ ਜਲਦੀ ਮੁੜ ਆਈ ਮੇਰੀ ਨੌਕਰੀ ਦਾ ਸਵਾਲ ਹੈ ਤੇ ਕਹਿ ਰਿਹਾ ਕਿ ਮਾਂ ਮੈਨੂੰ ਪਹਿਰੇਦਾਰ ਨੇ ਆਖਿਆ ਮੈਂ ਬਹੁਤਾ ਚਿਰ ਤੁਹਾਡੇ ਚਰਨਾਂ ਵਿੱਚ ਨਹੀਂ ਬਹਿ ਸਕਦਾ ਕਹਿੰਦਾ ਮਾਂ ਮੈਂ ਬਦਕਿਸਮਤਾਂ ਤੁਹਾਨੂੰ ਮੈਂ ਇੰਨਾ ਵੀ ਨਹੀਂ ਕਹਿ ਸਕਦਾ ਕਿ ਮੇਰੇ ਘਰ ਚਲੋ ਕਹਿ ਰਿਹਾ ਇਹ ਬੱਚਾ ਤੇਰੇ ਚਰਨਾਂ ਵਿੱਚ ਮਾਂ ਬਹੁਤਾ ਚਿਰ ਨਹੀਂ ਪੈ ਸਕਦਾ ਬਦਕਿਸਮਤ ਹਾਂ ਚਲੋ ਘਰ ਮੇਰੇ ਮੈਂ ਤਾਂ ਇੰਨਾ ਵੀ ਨਹੀਂ ਕਹਿ ਸਕਦਾ ਨਹੀਂ ਤਾਂ ਪਾਲਕੀ ਵਿੱਚ ਬਿਠਾ ਕੇ ਮੈਂ ਨਹੀਂ ਤਾਂ ਪਾਲਕੀ ਵਿੱਚ ਬਿਠਾ ਕੇ ਮੈਂ ਸੱਚੀ ਘਰ ਲੈ ਜਾਂਦਾ ਲਾਲਾ ਨੂੰ
लाओ दुध दा गड़वा हाजर है, लाओ दुध दा गड़वा हाजर है। तुसी शको शिकाओ लाला नू, तुसी शको शिकाओ लाला नू। धन मोती राम जी महरे ने, सिख होन दा फर्ज निभा दिता। कहंदे ने मोती राम महरे ने सिख होन दा फर्ज निभाया सी। कहंदे ने वजीद खान नूं पता लग गया सी भी इन्हें साहबजादियां ते माता नूं दुध पियाया। साहबजादियां दी शहीदी तो मगरों इतिहास पढ़ लो, मोती राम महरे दे सारे परिवार नूं निक्के निक्के बच्चियां नूं कोल्हू दे विच पिड़वा दिता सी, कोल्हू विच पीड़ दिता सी। कह रहे ने धन मोती राम जी महरे ने, सिख होन दा फर्ज निभा दिता। जालम ने सब परिवार उदा फाड़ कोलू विच पिड़वा दिता। देके कुर्बानी गुरुआ लई, देके कुर्बानी गुरुआ लई। सिख कर गया कैम मिसालानू, लाओ दुध दा गड़वा हाजर है। तुसी शको शिकाओ लालानू, तुसी शको शिकाओ लालानू। मेरे वस होवे ता मां मैं अज इस अनहोनी नू टाल दिया। मेरे बस होवे ता मां मैं अज इस अनहोनी नू टाल दिया। तुसी हुक्म करो ता अगला के मैं अपने आप नू बाल दिया। मेरी चिखा दी अग दा निक मिल जे, मेरी चिखा दी अग दा निक मिल जे। मां लाल तेरे दया लाला नू, लाओ दुध दा गड़वा हाजर है, लाओ दुध दा गड़वा हाजर है। तुसी शको शिकाओ लाला नू, तुसी शको शिकाओ लाला नू, तुसी शको शिकाओ लाला नू। दस माही नूरिया बचना दिया पूरिया, दस माही नूरिया बचना दिया पूरिया। दसी सूबे कहर की गुजारे, दसी सूबे कहर की गुजारे। ते माही नूरा अगों कह रहे हैं छोटे छोटे बच्चे आते तरस ना कीता दाता, छोटे छोटे बच्चे आते तरस ना कीता दाता। नीहां विच चिण ते दुलारे,
ਵਿਆਹ ਵਿੱਚ ਚੇਣ ਤੇ ਦੁਲਾਰੇ ਦਸ ਮਾਹੀ ਨੂਰਿਆ ਬਚਨਾ ਦਿਆ ਪੂਰਿਆ ਦਸੀ ਸੂਬੇ ਕਹਿਰ ਕੀ ਗੁਜਾਰੇ ਦਸੀ ਸੂਬੇ ਕਹਿਰ ਕੀ ਗੁਜਾਰੇ ਕੰਡਿਆਂ ਰੋੜਾ ਤੇ ਰਸਤੇ ਪੈਂਦੇ ਪਹਾੜਾਂ ਵਾਲੇ ਕੰਡਿਆਂ ਰੋੜਾ ਦੇ ਰਸਤੇ ਪੈਂਦੇ ਪਹਾੜਾਂ ਵਾਲੇ ਨੰਗੇ ਪੈਰੀ ਤਲੀਆਂ ਵਿੱਚ ਦਿਸਦੇ ਸੀ ਲਹੂ ਦੇ ਛਾਲੇ ਨੰਗੇ ਪੈਰੀ ਤਲੀਆਂ ਵਿੱਚ ਦਿਸਦੇ ਸੀ ਲਹੂ ਦੇ ਛਾਲੇ ਇੱਕ ਨੂੰ ਕੰਧਾੜੇ ਚੁੱਕ ਦੂਜੇ ਨੂੰ ਮਾਸੀ ਨੇ ਲਾਇਆ ਇੱਕ ਨੂੰ ਕੰਧਾੜੇ ਚੁੱਕ ਦੂਜੇ ਮਾਨਸੀ ਨੇ ਲਾਇਆ ਚੁੰਮ ਚੁੰਮ ਦਿੰਦੀ ਐ ਸਹਾਰੇ ਦਸੀ ਸੂਬ ਕਹਿਰ ਕੀ ਗੁਜਾਰੇ ਦਸੀ ਸੂਬ ਕਹਿਰ ਕੀ ਗੁਜਾਰੇ ਪਹੁੰਚੇ ਜਦ ਗੰਗ ਘਰ ਗੰਗੂ ਦੇ ਮੋਹਰਾਂ ਤੱਕ ਮਨ ਲਲਚਾਇਆ ਪਹੁੰਚੇ ਜਦ ਘਰ ਗੰਗੂ ਦੇ ਮੋਹਰਾਂ ਤੱਕ ਮਨ ਲਲਚਾਇਆ ਸੂਬੇ ਤਾਈਂ ਖਬਰ ਪਹੁੰਚਾਈ ਪਾਪੀ ਨੂੰ ਤਰਸ ਨਾ ਆਇਆ ਸੂਬੇ ਤਾਈਂ ਖਬਰ ਪਹੁੰਚਾਈ ਪਾਪੀ ਨੂੰ ਤਰਸ ਨਾ ਆਇਆ ਠੰਡੇ ਬੁਰਜ ਵਿੱਚ ਪਾ ਕੇ ਮਾਤੇ ਬੱਚਿਆਂ ਨੂੰ ਠੰਡੇ ਬੁਰਜ ਵਿੱਚ ਪਾ ਕੇ ਮਾਤੇ ਬੱਚਿਆਂ ਨੂੰ ਜਾਲਮਾਨ ਜਿੰਦ ਰੇ ਹੈ ਮਾਰੇ ਦਸੀ ਸੂਬ ਕਹਿਰ ਕੀ ਗੁਜਾਰੇ ਠੰਡੇ ਬੁਰਜ ਵਿੱਚ ਮਾਨੇ ਲੋਰੀਆਂ ਦੇ ਰਾਤ ਗੁਜਾਰੀ ਠੰਡੇ ਬੁਰਜ ਵਿੱਚ ਮਾਨੇ ਲੋਰੀਆਂ ਦੇ ਰਾਤ ਗੁਜਾਰੀ ਗੋਦੀ ਨੈ ਲਾਲ ਦੁਪੱਟੇ ਟੱਕਦੀ ਮਾਂ ਲਾਲ ਪਿਆਰੀ ਕਿੱਥੇ ਵੀਰ ਵੱਡੇ ਸਾਡੇ ਜੀਤ ਤੇ ਜੁੰਝਾਰ ਦੋਨੋਂ ਸਾਹਿਬਜ਼ਾਦੇ ਮਾਂ ਗੁਜਰ ਕੌਰ ਨੂੰ ਕਹਿ ਰਹੇ ਨੇ ਕਿ ਮਾਂ ਉਹ ਸਾਡੇ ਵੀਰ ਕਦੋਂ ਆਉਣਗੇ ਜੀਤ ਤੇ ਜੁਝਾਰ ਕਹਿੰਦੇ ਕਦੋਂ ਆਉਣਗੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਨੂੰ ਕਹਿ ਰਹੇ ਨੇ ਕਿੱਥੇ ਵੀਰ ਸਾਡੇ ਮਾਤੇ ਕਿੱਥੇ ਵੀਰ ਵੱਡੇ ਸਾਡੇ ਜੀਤ ਤੇ ਜੁਝਾਰ ਦੋਨੋਂ ਦਾਦੀ ਕੌਣ ਪੁੱਛਦੇ ਪਿਆਰੇ ਦਸੀ ਸੂਬ ਕਹਿਰ ਕੀ ਗੁਜਾਰੇ ਦਸੀ ਸੂਬ ਕਹਿਰ ਕੀ ਗੁਜਾਰੇ
दादी मां मत्ता देवे बच्चों तुसी नहीं घबराउणा। दादी मां मत्ता देवे बच्चों तुसी नहीं घबराउणा। दादे दी पग दे ताई देखो किते दाग न लाउणा। सूबे दी कचहरी विच शेरा वांगू गजना है। सूबे दी कचहरी विच शेरा वांगू गजना है। सिखी वाले लाउणे ने चकारे दसी सूबे कैर की गुजारे। दसी सूबे कैर की गुजारे। सद्या जिलादा ताई सूबे ने हुक्म सुनाया। माही नूरा कलगीधर पिता नूं साहिबजादियां दी शहीदी दा हाल दस रहा है। सद्या जिलादा ताई सूबे ने हुक्म सुनाया। देसी नाल छिलके गोडे ज्यों दे नीहां च चढ़ाया। देसी नाल छिलके गोडे ज्यों दे जी नीहां चढ़ाया। लहू दी हनेरी चली अंबरां ते सोग प्यासी। लहू दी हनेरी चली लहू दी हनेरी चली अंबरां ते सोग प्यासी। रोए धन धरती ते तारे। रोए धरती ते चन तारे। दस माही नूरिया बचना दिया पूरिया। दस माही नूरिया बचना दिया पूरिया। दसी सूबे कैर की गुजारे। दसी सूबे कैर की गुजारे। छोटे छोटे बच्चे आते तरस न कीता दाता। छोटे छोटे बच्चे आते तरस न कीता दाता। नीहां विच चेण ते दुलारे। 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 आओ गुरु प्यारेओ इन्नी हाजरी दर प्रवान करनी पूर्ण महापुरश पूर्ण साधु संत बाबा तारा सिंह जी संत बाबा चरण सिंह जी महाराज। कहिंदे ने बाबा चरण सिंह जी महाराज तीन तीन दिन लगातार कीर्तन 48 घंटे विचों ना उठना ना किसे पासे जाना। तीन तीन दिन लगातार गुरु की बाणी का कीर्तन करया करते सन। संत बाबा तारा सिंह जी महाराज इन्ने भगती सिमरन बंदगी वाले सन। कहिंदे ने उन्हां दे कोलों कोई अतर फलेल कोई सेंट कुछ नहीं लाउंदे सन, पर बाणी दी इन्नी खुशबू सिमरन बंदगी इन्नी करदे कि उन्हां कोलों खुशबूआं मारदियां सन। जिन्ने भी साधु महापुरश स्टेज ते बैठे ने ना गुरु प्यारिओ
ਇਹਨਾਂ ਨੇ ਸਾਰਿਆਂ ਨੇ ਸਤਿਗੁਰੂ ਪਾਤਸ਼ਾਹ ਨੂੰ ਮਨਾਇਆ ਹੋਇਆ ਹੈ ਤੇ ਤਾਂਹੀਓ ਸਤਿਗੁਰਾਂ ਨੇ ਆਖਿਆ ਜਿੰਨੀ ਸਤਿਗੁਰ ਪੁਰਖ ਮਨਾਇਆ ਤਿੰਨ ਪੂਜੈ ਸਭ ਕੋਈ। ਆਓ ਇਹਨੀ ਹਾਜ਼ਰੀ ਦਰ ਪ੍ਰਵਾਨ ਕਰਨੀ ਸੰਤ ਬਾਬਾ ਹਾਕਮ ਸਿੰਘ ਜੀ ਉਹਨਾਂ ਵੱਲੋਂ ਹੁਕਮ ਹੁੰਦਾ ਹੈ ਹਰ ਸਾਲ। ਅੱਜ 10 ਨੂੰ 22 ਸਾਲ ਹੋ ਗਏ ਨੇ ਤੁਹਾਡੇ ਚਰਨਾਂ ਵਿੱਚ ਆਉਂਦਿਆਂ ਸੇਵਾ ਕਰਦਿਆਂ ਤੇ ਗੁਰੂ ਪਿਆਰਿਓ ਮਹਾਂਪੁਰਸ਼ਾਂ ਦੀਆਂ ਸੰਤ ਬਾਬਾ ਤਾਰਾ ਸਿੰਘ ਬਾਬਾ ਚਰਨ ਸਿੰਘ ਜੀ ਮਹਾਰਾਜ ਉਹਨਾਂ ਦੀਆਂ ਬੜੀਆਂ ਰਹਿਮਤਾਂ ਨੇ। ਬਾਬਾ ਹਾਕਮ ਸਿੰਘ ਜੀ ਹੋਣਾਂ ਉੱਤੇ ਵੀ ਸਤਿਗੁਰੂ ਦੀ ਬੜੀ ਰਹਿਮਤ ਹੈ। ਥਾਂ ਥਾਂ ਤੇ ਸਕੂਲ ਕਾਲਜ ਗਰੀਬਾਂ ਲੋੜਵੰਦਾਂ ਵਾਸਤੇ ਹੋਸਪਿਟਲ ਇਕੱਲੇ ਪੰਜਾਬ ਵਿੱਚ ਨਹੀਂ ਹਰ ਥਾਂ ਸਾਰੇ ਸਟੇਟਾਂ ਵਿੱਚ। ਜਦੋਂ ਕਿਤੇ ਬਾਹਰ ਜਾਈਦਾ ਨਾ ਸਟੇਟਾਂ ਵਿੱਚ ਇੰਦੌਰ ਗਵਾਲੀਅਰ ਸ਼ੇਪੁਰੀ ਜਾਂ ਕਿਤੇ ਕਾਨਪੁਰ ਲਖਨਊ ਕਈ ਪਰਿਵਾਰ ਐਸੇ ਮਿਲਦੇ ਨੇ ਜਿਹੜੇ ਕਹਿੰਦੇ ਨੇ ਕਿ ਸਾਡੇ ਘਰ ਬਾਬਾ ਹਾਕਮ ਸਿੰਘ ਜੀ ਹੁਣੇ ਆਏ ਸਨ ਤੇ ਉਹਨਾਂ ਨੇ ਅਰਦਾਸ ਕੀਤੀ ਸੀ ਸਾਨੂੰ ਪੁੱਤਰ ਸਾਡੇ ਸਤਿਗੁਰਾਂ ਨੇ ਘਰ ਪੁੱਤਰ ਬਖਸ਼ਿਆ ਹੈ। ਤੇ ਗੁਰੂ ਪਿਆਰਿਓ ਜਿਹੜੇ ਇਹ ਸਾਧੂ ਹੁੰਦੇ ਨੇ ਨਾ ਮਹਾਂਪੁਰਸ਼ ਹੁੰਦੇ ਨੇ ਇਹ ਸਤਿਗੁਰਾਂ ਦੇ ਵਕੀਲ ਹੁੰਦੇ ਨੇ ਕਿਸੇ ਘਰ ਵਿੱਚ ਗਏ ਉਹ ਕਹਿੰਦੇ ਸਾਡਾ ਕੰਮ ਕਾਰ ਬਿਜ਼ਨਸ ਬਿਲਕੁਲ ਠੱਪ ਹੋ ਗਿਆ। ਮਹਾਂਪੁਰਸ਼ਾਂ ਨੇ ਅਰਦਾਸ ਕੀਤੀ ਚੜ੍ਹਦੀ ਕਲਾ ਅੱਜ ਜੈ ਜੈਕਾਰ ਹੈ ਤੇ ਗੁਰੂ ਪਿਆਰਿਓ ਤਾਂਹੀਓ ਸਤਿਗੁਰਾਂ ਨੇ ਉਚਾਰਿਆ ਹਰ ਮਨ ਤਨ ਵਸਿਆ ਸੋਈ ਜਿਸ ਮਹਾਂਪੁਰਸ਼ ਦੇ ਰੋਮ ਰੋਮ ਵਿੱਚ ਉਹ ਪ੍ਰਭੂ ਕਰਤਾ ਵਸ ਜਾਂਦਾ ਤੇ ਸਤਿਗੁਰੂ ਪਾਤਸ਼ਾਹ ਉਹਦੀ ਜੈ ਜੈਕਾਰ ਕਰਵਾ ਦਿੰਦੇ ਨੇ। ਹਰ ਮਨ ਤਨ ਵਸਿਆ ਸੋਈ ਜੈ ਜੈਕਾਰ ਕਰੇ ਸਭ ਕੋਈ। ਆਓ ਅੱਜ ਜੈ ਜੈਕਾਰ ਮਹਾਂਪੁਰਸ਼ਾਂ ਦੀ ਹੋ ਰਹੀ ਹੈ। ਆਓ ਇੰਨੀ ਹਾਜ਼ਰੀ ਦਰਪ੍ਰਵਾਨ ਕਰਨੀ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ ਗੁਰ ਪ੍ਰਸਾਦ ਪਰਮ ਪਦ ਪਾਇਆ ਗੁਰ ਪ੍ਰਸਾਦ ਪਰਮ ਪਦ ਪਾਇਆ ਸੁਕੇ ਕਾਠ ਹਰਿਆ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੰਗਤ ਮਿਲੇ ਸੁਤਰਿਆ ਕਾਹੇ ਰੇ ਮਨ ਚਿਤ ਸੁਕੇ ਕਾਠ ਹਰਿਆ।
संगत मिले सो तरे जनन पिता लोक सुत बनता जनन पिता लोक सुत बनता कोई न किसकी करे
ਜਨ ਨਾਨਕ ਬਾਲ ਬਾਲ ਸਤ ਬਾਲ ਜਾਈਐ ਜਨ ਨਾਨਕ ਬਾਲ ਬਾਲ ਸਤ ਬਾਲ ਜਾਈਐ ਤੇਰਾ ਅੰਤ ਨ ਪਾਰਾ ਵਰਿਆ ਤੇਰਾ ਅੰਤ ਨ ਪਾਰਾ ਵਰਿਆ ਘਰ ਸਦਕੇ ਨਾਲ ਫੜਾ ਦਿੱਤੇ ਰੋਵੇਗਾ ਆਪਣੇ ਕਰਮਾਂ ਨੂੰ ਮੋਤੀ ਰਾਮ ਮਹਿਰਾ ਕਹਿ ਰਿਹਾ ਕਿ ਮਾਂ ਉਹ ਗੰਗੂ ਉਹਨੇ ਪਾਕ ਪਾਪ ਕਮਾਇਆ ਉਹਨੇ ਘਰ ਸਦਕੇ ਤੁਹਾਨੂੰ ਫੜਾ ਦਿੱਤਾ ਤੇ ਮਾਂ ਜੇ ਮੈਂ ਹੁੰਦਾ ਨਾ ਗੰਗੂ ਦੀ ਜਗ੍ਹਾ ਤਾਂ ਮੈਂ ਮਾਂ ਤੁਹਾਡੇ ਅਤੇ ਲਾਲਾਂ ਦੇ ਚਰਨਾਂ ਨੂੰ ਧੋ ਧੋ ਕੇ ਪੀਣਾ ਸੀ ਕਹਿ ਰਿਹਾ ਹੈ ਘਰ ਸਦਕੇ ਲਾਲ ਫੜਾ ਦਿੱਤੇ ਰੋਵੇਗਾ ਆਪਣੇ ਕਰਮਾਂ ਨੂੰ ਗੰਗੂ ਦੀ ਥਾਂ ਜੇ ਮੈਂ ਹੁੰਦਾ ਚਰਨਾਂ ਨਾਲ ਗੰਗੂ ਦੀ ਥਾਂ ਜੇ ਮੈਂ ਹੁੰਦਾ ਹੰਝੂਆਂ ਨਾਲ ਧੋਂਦਾ ਚਰਨਾਂ ਨੂੰ ਰੱਬ ਵਾਂਗੂ ਤੈਨੂੰ ਪੂਜਦਾ ਮਾਂ ਰੱਬ ਵਾਂਗੂ ਤੈਨੂੰ ਪੂਜਦਾ ਮਾਂ ਪਲਕਾਂ ਤੇ ਬਿਠਾਉਂਦਾ ਲਾਲਾ ਨੂੰ ਲਓ ਦੁੱਧ ਦਾ ਗੜਵਾ ਹਾਜ਼ਰ ਹੈ ਲਓ ਦੁੱਧ ਦਾ ਗੜਵਾ ਹਾਜ਼ਰ ਹੈ ਤੁਸੀਂ ਛਕੋ ਛਕਾਓ ਲਾਲਾ ਨੂੰ ਤੁਸੀਂ ਛਕੋ ਛਕਾਓ ਲਾਲਾ ਨੂੰ ਇਹ ਬੱਚਾ ਤੇਰੇ ਚਰਨਾਂ ਵਿੱਚ ਮਾਂ ਬਹੁਤਾ ਚਿਰ ਨਹੀਂ ਪੈ ਸਕਦਾ ਕਹਿੰਦੇ ਨੇ ਜਦੋਂ ਦੂਸਰੇ ਦਿਨ ਮੋਤੀ ਰਾਮ ਮਹਿਰਾ ਗਿਆ ਨਾ ਦੁੱਧ ਪਿਆਉਣ ਵਾਸਤੇ ਤੇ ਉਹਨੇ ਪਹਿਰੇਦਾਰ ਨੂੰ ਆਪਣੇ ਘਰਵਾਲੀ ਦੇ ਸਾਰੇ ਗਹਿਣੇ ਦੇ ਦਿੱਤੇ
ਤੇ ਪਹਿਰੇਦਾਰ ਨੇ ਆਖਿਆ ਜਲਦੀ ਮੁੜ ਆਈ, ਮੇਰੀ ਨੌਕਰੀ ਦਾ ਸਵਾਲ ਹੈ। ਤੇ ਕਹਿ ਰਿਹਾ ਕਿ ਮਾਂ ਮੈਨੂੰ ਪਹਿਰੇਦਾਰ ਨੇ ਆਖਿਆ ਮੈਂ ਬਹੁਤਾ ਚਿਰ ਤੁਹਾਡੇ ਚਰਨਾਂ ਵਿੱਚ ਨਹੀਂ ਬਹਿ ਸਕਦਾ। ਕਹਿੰਦਾ ਮਾਂ ਮੈਂ ਬਦਕਿਸਮਤਾਂ ਤੁਹਾਨੂੰ ਮੈਂ ਇੰਨਾ ਵੀ ਨਹੀਂ ਕਹਿ ਸਕਦਾ ਕਿ ਮੇਰੇ ਘਰ ਚਲੋ। ਕਹਿ ਰਿਹਾ ਇਹ ਬੱਚਾ ਤੇਰੇ ਚਰਨਾਂ ਵਿੱਚ ਮਾਂ ਬਹੁਤਾ ਚਿਰ ਨਹੀਂ ਪੈ ਸਕਦਾ। ਬਦਕਿਸਮਤ ਹਾਂ ਚਲੋ ਘਰ ਮੇਰੇ ਮੈਂ ਤਾਂ ਇੰਨਾ ਵੀ ਨਹੀਂ ਕਹਿ ਸਕਦਾ, ਨਹੀਂ ਤਾਂ ਪਾਲਕੀ ਵਿੱਚ ਬਿਠਾ ਕੇ ਮੈਂ ਨਹੀਂ ਤਾਂ ਪਾਲਕੀ ਵਿੱਚ ਬਿਠਾ ਕੇ ਮੈਂ ਸੱਚੀ ਘਰ ਲੈ ਜਾਂਦਾ ਲਾਲਾ ਨੂੰ। ਲਾਓ ਦੁੱਧ ਦਾ ਗੜਵਾ ਹਾਜ਼ਰ ਹੈ, ਲਾਓ ਦੁੱਧ ਦਾ ਗੜਵਾ ਹਾਜ਼ਰ ਹੈ, ਤੁਸੀਂ ਛਕੋ ਛਕਾਓ ਲਾਲਾ ਨੂੰ, ਤੁਸੀਂ ਛਕੋ ਛਕਾਓ ਲਾਲਾ ਨੂੰ। ਧੰਨ ਮੋਤੀ ਰਾਮ ਜੀ ਮਹਿਰੇ ਨੇ ਸਿੱਖ ਹੋਣ ਦਾ ਫਰਜ਼ ਨਿਭਾ ਦਿੱਤਾ। ਕਹਿੰਦੇ ਨੇ ਮੋਤੀ ਰਾਮ ਮਹਿਰੇ ਨੇ ਸਿੱਖ ਹੋਣ ਦਾ ਫਰਜ਼ ਨਿਭਾਇਆ ਸੀ। ਕਹਿੰਦੇ ਨੇ ਵਜੀਦ ਖਾਨ ਨੂੰ ਪਤਾ ਲੱਗ ਗਿਆ ਸੀ ਵੀ ਇਹਨੇ ਸਾਹਿਬਜ਼ਾਦਿਆਂ ਤੇ ਮਾਤਾ ਨੂੰ ਦੁੱਧ ਪਿਆਇਆ। ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਮਗਰੋਂ ਇਤਿਹਾਸ ਪੜ੍ਹ ਲਓ, ਮੋਤੀ ਰਾਮ ਮਹਿਰੇ ਦੇ ਸਾਰੇ ਪਰਿਵਾਰ ਨੂੰ ਨਿੱਕੇ ਨਿੱਕੇ ਬੱਚਿਆਂ ਨੂੰ ਕੋਹਲੂ ਦੇ ਵਿੱਚ ਪਿੜਵਾ ਦਿੱਤਾ ਸੀ, ਕੋਹਲੂ ਵਿੱਚ ਪੀੜ ਦਿੱਤਾ ਸੀ। ਕਹਿ ਰਹੇ ਨੇ ਧੰਨ ਮੋਤੀ ਰਾਮ ਜੀ ਮਹਿਰੇ ਨੇ ਸਿੱਖ ਹੋਣ ਦਾ ਫਰਜ਼ ਨਿਭਾ ਦਿੱਤਾ। ਜ਼ਾਲਮ ਨੇ ਸਭ ਪਰਿਵਾਰ ਉਹਦਾ ਫੜ ਕੋਲੂ ਵਿੱਚ ਪਿੜਵਾ ਦਿੱਤਾ। ਦੇ ਕੇ ਕੁਰਬਾਨੀ ਗੁਰੂਆਂ ਲਈ, ਦੇ ਕੇ ਕੁਰਬਾਨੀ ਗੁਰੂਆਂ ਲਈ, ਸਿੱਖ ਕਰ ਗਿਆ ਕੈਮ ਮਿਸਾਲਾਂ ਨੂੰ। ਲਾਓ ਦੁੱਧ ਦਾ ਗੜਵਾ ਹਾਜ਼ਰ ਹੈ, ਤੁਸੀਂ ਛਕੋ ਛਕਾਓ ਲਾਲਾ ਨੂੰ, ਤੁਸੀਂ ਛਕੋ ਛਕਾਓ ਲਾਲਾ ਨੂੰ। ਮੇਰੇ ਵਸ ਹੋਵੇ ਤਾਂ ਮਾਂ ਮੈਂ ਅੱਜ ਇਸ ਅਨਹੋਣੀ ਨੂੰ ਟਾਲ ਦਿਆਂ। ਮੇਰੇ ਵਸ ਹੋਵੇ ਤਾਂ ਮਾਂ ਮੈਂ ਅੱਜ ਇਸ ਅਨਹੋਣੀ ਨੂੰ ਟਾਲ ਦਿਆਂ। ਤੁਸੀਂ ਹੁਕਮ ਕਰੋ ਤਾਂ ਅੱਗ ਲਾ ਕੇ ਮੈਂ ਆਪਣੇ ਆਪ ਨੂੰ ਬਾਲ ਦਿਆਂ। ਮੇਰੀ ਚਿਖਾ ਦੀ ਅੱਗ ਦਾ ਨਿੱਘ ਮਿਲ ਜੇ, ਮੇਰੀ ਚਿਖਾ ਦੀ ਅੱਗ ਦਾ ਨਿੱਘ ਮਿਲ ਜੇ। ਮਾਂ ਲਾਲ ਤੇਰੇ ਦਿਆਂ ਲਾਲਾ ਨੂੰ, ਲਾਓ ਦੁੱਧ ਦਾ ਗੜਵਾ ਹਾਜ਼ਰ ਹੈ, ਲਾਓ ਦੁੱਧ ਦਾ ਗੜਵਾ ਹਾਜ਼ਰ ਹੈ, ਤੁਸੀਂ ਛਕੋ ਛਕਾਓ ਲਾਲਾ ਨੂੰ, ਤੁਸੀਂ ਛਕੋ ਛਕਾਓ ਲਾਲਾ ਨੂੰ, ਤੁਸੀਂ ਛਕੋ ਛਕਾਓ ਲਾਲਾ ਨੂੰ।
ਤਸ ਮਾਹੀ ਨੂਰਿਆ ਬਚਨਾ ਦਿਆ ਪੂਰਿਆ ਤਸ ਮਾਹੀ ਨੂਰਿਆ ਬਚਨਾ ਦਿਆ ਪੂਰਿਆ ਦਸੀ ਸੂਬੇ ਕਹਿਰ ਕੀ ਗੁਜਾਰੇ ਦਸੀ ਸੂਬੇ ਕਹਿਰ ਕੀ ਗੁਜਾਰੇ ਤੇ ਮਾਹੀ ਨੂਰਾ ਅੱਗੋਂ ਕਹਿ ਰਿਹਾ ਹੈ ਛੋਟੇ ਛੋਟੇ ਬੱਚਿਆਂ ਤੇ ਤਰਸ ਨਾ ਕੀਤਾ ਦਾਤਾ ਛੋਟੇ ਛੋਟੇ ਬੱਚਿਆਂ ਤੇ ਤਰਸ ਨਾ ਕੀਤਾ ਦਾਤਾ ਨੀਹਾਂ ਵਿੱਚ ਚਿਣ ਤੇ ਦੁਲਾਰੇ ਨੀਹਾਂ ਵਿੱਚ ਚਿਣ ਤੇ ਦੁਲਾਰੇ ਦਸ ਮਾਹੀ ਨੂਰਿਆ ਬਚਨਾ ਦਿਆ ਪੂਰਿਆ ਦਸੀ ਸੂਬੇ ਕਹਿਰ ਕੀ ਗੁਜਾਰੇ ਦਸੀ ਸੂਬੇ ਕਹਿਰ ਕੀ ਗੁਜਾਰੇ ਕੰਡਿਆਂ ਰੋੜਾ ਤੇ ਰਸਤੇ ਪੈਂਦੇ ਪਹਾੜਾਂ ਵਾਲੇ ਕੰਡਿਆਂ ਰੋੜਾ ਦੇ ਰਸਤੇ ਪੈਂਦੇ ਪਹਾੜਾਂ ਵਾਲੇ ਨੰਗੇ ਪੈਰੀ ਤਲੀਆਂ ਵਿੱਚ ਦਿਸਦੇ ਸੀ ਲਹੂ ਦੇ ਛਾਲੇ ਨੰਗੇ ਪੈਰੀ ਤਲੀਆਂ ਵਿੱਚ ਦਿਸਦੇ ਸੀ ਲਹੂ ਦੇ ਛਾਲੇ ਇੱਕ ਨੂੰ ਕੰਧਾੜੇ ਚੁੱਕ ਦੂਜੇ ਨੂੰ ਮਾਸੀ ਨੇ ਲਾਇਆ ਇੱਕ ਨੂੰ ਕੰਧਾੜੇ ਚੁੱਕ ਦੂਜੇ ਮਾਨਸੀ ਨੇ ਲਾਇਆ ਚੁੰਮ ਚੁੰਮ ਦਿੰਦੀ ਐ ਸਹਾਰੇ ਦਸੀ ਸੂਬੇ ਕਹਿਰ ਕੀ ਗੁਜਾਰੇ ਦਸੀ ਸੂਬੇ ਕਹਿਰ ਕੀ ਗੁਜਾਰੇ ਪਹੁੰਚੇ ਜਦ ਗੰਗ ਘਰ ਗੰਗੂ ਦੇ ਮੋਹਰਾਂ ਤੱਕ ਮਨ ਲਲਚਾਇਆ ਪਹੁੰਚੇ ਜਦ ਘਰ ਗੰਗੂ ਦੇ ਮੋਹਰਾਂ ਤੱਕ ਮਨ ਲਲਚਾਇਆ ਸੂਬੇ ਤਾਈਂ ਖਬਰ ਪਹੁੰਚਾਈ ਪਾਪੀ ਨੂੰ ਤਰਸ ਨਾ ਆਇਆ ਸੂਬੇ ਤਾਈਂ ਖਬਰ ਪਹੁੰਚਾਈ ਪਾਪੀ ਨੂੰ ਤਰਸ ਨਾ ਆਇਆ ਠੰਡੇ ਬੁਰਜ ਵਿੱਚ ਪਾ ਕੇ ਮਾਤੇ ਬੱਚਿਆਂ ਨੂੰ ਠੰਡੇ ਬੁਰਜ ਵਿੱਚ ਪਾ ਕੇ ਮਾਤੇ ਬੱਚਿਆਂ ਨੂੰ ਜਾਲਮਾਨ ਜਿੰਦ ਰਹੇ ਮਾਰੇ ਦਸੀ ਸੂਬੇ ਕਹਿਰ ਕੀ ਗੁਜਾਰੇ ਠੰਡੇ ਬੁਰਜ ਵਿੱਚ ਮਾਨੇ ਲੋਰੀਆਂ ਦੇ ਰਾਤ ਗੁਜਾਰੀ ਠੰਡੇ ਬੁਰਜ ਵਿੱਚ ਮਾਨੇ ਲੋਰੀਆਂ ਦੇ ਰਾਤ ਗੁਜਾਰੀ ਗੋਦੀ ਨੈ ਲਾਲ ਦੁਪੱਟੇ ਢੱਕਦੀ ਮਾਂ ਲਾਲ ਪਿਆਰੀ
ਕਿੱਥੇ ਵੀਰ ਵੱਡੇ ਸਾਡੇ ਜੀਤ ਤੇ ਜੁੰਝਾਰ ਦੋਨੋਂ ਸਾਹਿਬਜ਼ਾਦੇ ਮਾਂ ਗੁਜਰ ਕੌਰ ਨੂੰ ਕਹਿ ਰਹੇ ਨੇ ਕਿ ਮਾਂ ਉਹ ਸਾਡੇ ਵੀਰ ਕਦੋਂ ਆਉਣਗੇ ਜੀਤ ਤੇ ਜੁਝਾਰ ਕਹਿੰਦੇ ਕਦੋਂ ਆਉਣਗੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਨੂੰ ਕਹਿ ਰਹੇ ਨੇ ਕਿੱਥੇ ਵੀਰ ਸਾਡੇ ਮਾਤੇ ਕਿੱਥੇ ਵੀਰ ਵੱਡੇ ਸਾਡੇ ਜੀਤ ਤੇ ਜੁਝਾਰ ਦੋਨੋਂ ਜੋ ਬੋਲੇ